जिले तो बाहरों जाके एक सभा रजिस्टर कराई, अपने अपनी सभा रजिस्टर कराई आ जिहड़ी बिल्कुल ही अनलीगल ते बिल्कुल ही गलत आ। धर्म के काम दे विच कोई भी पक्षपात ना किया जाए। इन्होंने अज जिहड़ा इन्होंने अपनी संस्था जिहड़ी अमृतसर रजिस्टर करा के बनाई सी, और असी ते साडी ते पुरानी आलरेडी संस्था चल रही है, तुहानूं पहलां वी पता वा। ਹੋਲੀਆਂ ਦਾ ਤਿਉਹਾਰ ਆਇਆ ਵਾ, ਇਹਦੇ ਵਾਸਤੇ ਕਾਰਜ ਕਰਨੇ ਆ। ਉਸ ਤੋਂ ਬਾਅਦ ਸ਼੍ਰੀ ਰਾਮਨੌਮੀ ਆਈ ਹੈ, ਜਿਹੜਾ ਕਿ ਬਹੁਤ ਵੱਡਾ ਤਿਉਹਾਰ ਸਾਡੇ ਹਿੰਦੂ ਸਮਾਜ ਦੇ ਵਿੱਚ। ਉਹਦੇ ਵਾਸਤੇ ਖਰਚੇ ਫੰਡ ਤੇ ਚਾਹੀਦੇ ਨੇ ਨਾ ਜੀ, ਫੰਡ ਕਿੱਥੋਂ ਲੈਣੇ ਆ? ਪਾਣੀ ਤੇ ਮੰਦਰ ਦਾ ਫੰਡ ਤੇ ਉਹ ਹੀ ਚੜਾਵਿਆਂ ਦੇ ਫੰਡ ਹੁੰਦੇ ਆ। ਬਿਲਕੁਲ, ਐਡੀਅਨ ਸਾਹਿਬ ਨੇ ਕਿਹਾ ਸੀ ਵੀ ਮਹਾਂਸ਼ਿਵਰਾਤਰੀ ਦਾ ਤਿਉਹਾਰ ਆਇਆ ਵਾ, ਤੁਸੀਂ ਇਸ ਤਰ੍ਹਾਂ ਕਰੋ ਦੋਨੇ ਪਾਰਟੀਆਂ 50-50 ਹਜ਼ਾਰ ਰੁਪਏ ਜਮ੍ਹਾਂ ਕਰਾਓ। ਜਿਹਦੇ ਪ੍ਰਧਾਨ ਮਈਆ ਦਾਸ ਜੀ ਸੀ, 2002-2003-2004 ਤੋਂ ਚੱਲਦੇ ਹੋਏ 2000 ਹੁਣ ਤੱਕ ਉਹ ਜਿਹੜੀ ਸਭਾ ਚੱਲ ਰਹੀ ਆ, ਪਿਛਲੇ ਸਾਲ ਕੁਛ ਵਿਅਕਤੀਆਂ ਵੱਲੋਂ ਜਿਹੜੀ ਆ ਇੱਕ ਬਾਹਰੋਂ ਜਾ ਕੇ अपने जिले तो बाहरों जाके एक सभा रजिस्टर कराई, अपने अपनी सभा रजिस्टर कराई आ जिहड़ी बिल्कुल ही अनलीगल ते बिल्कुल ही गलत आ। असी प्रशासन नूं मंग कीती सी कि इहदी बिल्कुल बरीकी नाल जांच कीती जावे। असी SSP साहब नूं भी लैटर दे के आए हाँ, असी SDM साहब नूं भी, DC साहब नूं भी मिले हाँ कि जिहड़ा बंदा भी इहदे विच गलत आ, जे असी गलत हाँ ते साडे विरुद्ध कारवाई कीती जावे, ते जे ओह गलत आ ते उहनां विरुद्ध कारवाई कीती जावे। क्योंकि ये मंदिर धर्म का काम आ, तो धर्म के काम के कोई भी पक्षपात ना किया जाए। इन्होंने अज जिहड़ा इन्होंने अपनी संस्था जिहड़ी अमृतसर रजिस्टर करा के बनाई सी, और असी ते साडी ते पुरानी आलरेडी संस्था चल रही है, तुहानूं पहलां भी पता वा, और तुहानूं सारे वीरां नूं मैं अगे भी डाकूमेंट सारे दे ही चुका होया वा। अज SDM साहब ने सानूं बुलाया सी, असी ना एक त्यौहार जिहड़ा वा हर साल होली का त्यौहार मनाने आ, जिहड़ा शिव सेना बाल ठाकरे असी रल मिल के मनाने त्यौहार, जिहड़ा असी दोवें रल के मनाने त्यौहार जी। अज कोई करीब 11 बजे SDM साहब ने कहा कि दोवें उन्होंने बुलाया, वह गए मेरे ख्याल SDM साहब को, SDM साहब ने सानू भी सुनेहा भेजा कि तुम भी आओ। अं 2-3 जने चले गए, अगे जाते हैं 10-15 जने बैठे हुए सी उत्थे, जदों कोई गल नहीं लगी सिरे तो SDM साहब ने कहा कि फिलहाल तुसी 10-10 बंदे दोवें पासे पा लो, ते जिहड़ा मैं मेन जिहड़ा चेयरमैन आ जिहड़ा सारी मंदिर की देखभाल करूंगा वह मैं तहसीलदार ला दिना वा जी। असी उन्हां नूं सहमति दित्ती कि बिल्कुल ठीक आ, असी तुहाडे नाल सहमत हाँ जी, तुसीं तहसीलदार ला दिओ, सानूं इत्थे कोई इतराज नहीं हैगा। गल इह आ जी, इह मेन इहनां दा मुद्दा हैगा वा कि सनातन धर्म सभा दे विच SC बरादरी का कोई बंदा नहीं पैना चाहिए। जबकि वेखो गल यह कि साढ़े ना रोज उन्हों का बैन उठाने, साढ़े वह भरा वा, साडा 9 मास का रिश्ता वा, असी इको थाली च बह के खाने। कुछ जेडे व्यक्ति आस गल का तराज उठाते कि मंदिर के असी SC बरादरी का कोई बंदा नहीं पैना चाहिए। असी उन्होंने कहा कि जे तुम कमेटी बनानी आ तो SC बरादरी के बंदे भी जेडे कमेटी के पाओ, पर इन्हों लोगों ने सहमति नहीं दी, उ झगड़ा करने की कोशिश की। हरे अं गल ही 2-4 बंदे अंदर करते पे हाँ, इन्होंने 50-40-50 बंदे बाहर बुला ले, और बुलाने तो बाद जदों SDM साहब ने कहा कि तुसी 10-10 मैंबरी कमेटी बनाओ शाम तक दिओ, इन्होंने आके ते बाहर हुलड़बाजी करनी शुरू कर दी। ये मेरे पत्रकार वीर ने सारा किया कवरेज जी, इन्हें हुलड़बाजी की और गालां कढ़दे रहे, गलत भाषा का प्रयोग करते रहे। अं असी फिर भी अपना पूरा रखिया कि तुसी साढ़े मुंडे 2-4 कहिंदे सी कि इन्हां नूं इह गलत बोलदे पए, आपां गल करिए कि नहीं प्रशासन, जदों आपां प्रशासन को आए हाँ तो आपां नूं लड़न की जरूरत नहीं हैगी। तो इन्होंने लड़न की बड़ी कोशिश की, 40-50 बंदे इकट्ठे से और गल पैन की बड़ी कोशिश की इन्हें, पर उन्होंने चिर मतलब कि पुलिस आ गई तो उन्होंने जोड़ा वा ये मौका जोड़ा उस वे संभाल लिया जी। आखिर देखने मिले प्रधानगी रद्द हो चुकी हुई है, नवे प्रधान बन गए हुए पैसे देके हम दोबारा असी कोई तो गल कहने भाजी कि जे प्रशासन यदि निरपक्ष जांच करावे, जे तो वह सही आ ते साडे ते बंदी कारवाई करे, असी ते इस गल तो डिनाई नहीं करते, असी ते कहंदे ही नहीं। जे ओह कहंदे आ कि प्रधान लथ गए आ जां अपने कागज पेश करन, असी भी अपने कागज पेश करदे आ। जिहड़ा भी प्रशासन जो भी कारवाई करके
ਜਿਹੜਾ ਵੀ ਪ੍ਰਧਾਨ ਹੈਗਾ ਵਾ ਜਾਂ ਜਿਹਦੀ ਵੀ ਸੰਸਥਾ ਹੈਗੀ ਆ ਉਹਨੂੰ ਕਾਬਜ਼ ਕਰਾਵੇ ਜੀ। ਅਸੀਂ ਤੇ ਇਸ ਗੱਲ ਨੂੰ ਤੇ ਭਾਈਦੇ ਹੀ ਨਹੀਂ ਭਾਜੀ ਆਪਣਾ। ਸਰ ਹੋਲੀਆਂ ਵਿੱਚ ਤੁਸੀਂ ਕਿਸ ਤਰ੍ਹਾਂ ਹੋਲੀ ਮਨਾਓਗੇ? ਅਸੀਂ ਹੋਲੀ ਦੇਖੋ ਸਾਨੂੰ ਐਸਡੀਐਮ ਸਾਹਿਬ ਨੇ ਕਿਹਾ ਵਾ ਕਿ ਸਨਾਤਨ ਧਰਮ ਸਭਾ ਜਿਹੜੀਆਂ ਮੈਂ ਫਿਲਹਾਲ ਦੋਵੇਂ ਜਿਹੜੀਆਂ ਵਾ ਉਹ ਰੱਦ ਕਰਦਾ ਵਾ ਤੇ 10-10 ਮੈਂਬਰ ਕਰੋ ਤੇ ਤੁਸੀਂ ਸਨਾਤਨ ਧਰਮ ਸਭਾ ਦਾ ਨਾਂ ਨਹੀਂ ਬਦਲਣਾ। ਕੋਈ ਗੱਲ ਨਹੀਂ ਆ, ਅਸੀਂ ਐਸਡੀਐਮ ਪ੍ਰਸ਼ਾਸਨ ਦਾ ਪੂਰਾ ਸਾਥ ਦੇਵਾਂਗੇ। ਜੋ ਐਸਡੀਐਮ ਸਾਹਿਬ ਨੇ ਕਿਹਾ ਵਾ ਸਾਡੇ ਸਤਿਕਾਰਯੋਗ ਆ, ਅਸੀਂ ਉਹਨਾਂ ਦੀ ਗੱਲ ਮੰਨਾਂਗੇ। ਹੋਲੀ ਮਨਾਈ ਜਾਊਗੀ ਉਸੇ ਤਰ੍ਹਾਂ ਹੀ ਹੋਲੀ ਮਨਾਈ ਜਾਊਗੀ ਜਿਸ ਤਰ੍ਹਾਂ ਹਰ ਸਾਲ ਮਨਾਈ ਜਾਂਦੀ ਆ। ਇਸ ਸਾਲ ਜਿਹੜੀ ਹੋਲੀ ਆ ਸ਼ਿਵ ਸੈਨਾ ਬਾਲ ਠਾਕਰੇ ਸਾਡੇ ਪ੍ਰਧਾਨ ਜੀ, ਕੁੱਕੂ ਪ੍ਰਧਾਨ ਜੀ, ਹੀਰਾ ਪ੍ਰਧਾਨ ਜੀ, ਸਾਡੇ ਬੇਦੀ ਜੀ ਇਹ ਮਨਾਉਣਗੇ। ਅਸੀਂ ਉਹਨਾਂ ਸਹਿਯੋਗ ਦੇਵਾਂਗੇ। ਅਸੀਂ ਨਾਂ ਨਹੀਂ ਲਵਾਂਗੇ ਸਨਾਤਨ ਧਰਮ ਸਭਾ ਦਾ, ਪਰ ਅਸੀਂ ਸਹਿਯੋਗ ਸਾਡੀ ਪੂਰੀ ਸੰਸਥਾ ਉਹਨਾਂ ਦਾ ਸਹਿਯੋਗ ਦਊਗੀ। ਦੇਖੋ ਭਾਜੀ ਜਿਹੜਾ ਪੋਸਟਰ ਲਾਏ ਗਏ ਆ ਉਹ ਕੱਲ੍ਹ ਤੱਕ ਲਾਏ ਗਏ ਸੀ। ਲੜਾਈ ਦਾ ਜਿਹੜਾ ਮਸਲਾ ਵਾ ਉਹ ਅੱਜ ਉੱਠਿਆ ਵਾ। ਹੁਣ ਜਿਹੜੇ ਤੇ ਲੱਗੇ ਆ ਉਹ ਤੇ ਹੁਣ ਲਾਈ ਨੀ ਜਾ ਸਕਦੇ, ਤੁਸੀਂ ਆਪ ਸਮਝਦਾਰ ਜੇ ਪਤਾ ਨੀ ਕਿਤੇ ਕਿਤੇ ਲੱਗੇ ਆ ਜੀ। ਉਹ ਅਸੀਂ ਐਸਡੀਐਮ ਸਾਹਿਬ ਨੂੰ ਦੱਸ ਆਏ ਆ ਜਿਹੜਾ ਅੱਗੇ ਤੋਂ ਕਾਰ ਜਿਹੜਾ ਵੀ ਕੰਮ ਹੋਊਗਾ ਉਹ ਸ਼ਿਵ ਸੈਨਾ ਬਾਲ ਠਾਕਰੇ ਨੂੰ ਅੱਗੇ ਰੱਖ ਕੇ ਅਸੀਂ ਉਹ ਕੰਮ ਕਰਾਂਗੇ। ਅਸੀਂ ਪ੍ਰਸ਼ਾਸਨ ਜੋ ਸਾਨੂੰ ਕਹੂਗਾ ਅਸੀਂ ਉਹਦੇ ਵਿਰੁੱਧ ਨਹੀਂ ਜਾਵਾਂਗੇ। ਪ੍ਰਸ਼ਾਸਨ ਦੇ ਹੀ ਹੁਕਮ ਦੇ ਨਾਲ ਅਸੀਂ ਸਾਰੇ ਕਾਰਜ ਕਰਾਂਗੇ। ਦੇਖੋ ਜੀ ਮੰਦਿਰ ਦੀਆਂ ਗੋਲਕਾਂ ਬੰਦ ਆ ਜੀ। ਜੇ ਇਹ ਕਹਿੰਦੇ ਆ ਜੀ ਅਸੀਂ ਪ੍ਰਧਾਨ ਆ ਤੇ ਮੰਦਿਰ ਦੀਆਂ ਗੋਲਕਾਂ ਕਿਉਂ ਨਹੀਂ ਖੋਲਦੇ? ਮੰਦਿਰ ਦੀਆਂ ਗੋਲਕਾਂ ਬੰਦ ਪਈਆਂ ਜੀ, ਇਹਨਾਂ ਦੇ ਬੈਂਕ ਖਾਤੇ ਸੀਲ ਪਏ ਆ ਜੀ। ਜੇ ਇਹ ਸਹੀ ਆ, ਅਸੀਂ ਤੇ ਕੰਨੇ ਆ ਜੀ, SSP ਸਾਹਿਬ ਨੂੰ ਵੀ ਬੇਨਤੀ ਕੀਤੀ ਆ, ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਆ ਕਿ ਜੋ ਜੇ ਸਾਡੇ ਸਭਾ ਗਲਤ ਆ ਤੇ ਕਾਰਵਾਈ ਕਰਨ, ਤੇ ਜੇ ਇਹਨਾਂ ਦੀ ਸਭਾ ਗਲਤ ਆ ਤੇ ਉਹਨਾਂ ਦੇ ਕਾਰਵਾਈ ਕਰਨ। ਦੂਜੀ ਮੈਂ ਤੁਹਾਨੂੰ ਅਹਿਮ ਗੱਲ ਦੱਸਣਾ ਚਾਹੁੰਦਾ ਜੀ, ਮੇਨ ਲੜਾਈ ਮੰਦਿਰ ਦੀ ਨੀ, ਮੇਨ ਲੜਾਈ ਆ ਜੀ ਇੱਧਰ ਤੁਸੀਂ ਮਾਰਾ ਛੋਟ ਮਾਰੋ ਸਕੂਲ ਦੀ ਜੀ। ਆ ਮਾਰੋ ਛੋਟ ਮਾਰਾ ਜਾ ਮਗਰਲੇ ਬੰਨੇ ਜੀ। ਦੇਖੋ ਜੀ ਮੇਨ ਲੜਾਈ ਚੱਲਦੀ ਪਈ ਸਕੂਲ ਦੀ, ਤੁਸੀਂ ਵੀ ਤਰਨ ਤਰਨ ਦੇ ਵਸਨੀਕ ਜੇ, ਤੁਹਾਨੂੰ ਵੀ ਸਾਰੀ ਗੱਲ ਪਤਾ ਵਾ, ਔਰ ਮੇਰੇ ਖਿਆਲ ਆ ਕਿ ਸ਼ਹਿਰ ਚ ਕਿਸੇ ਨੂੰ ਵੀ ਛੁਪੀ ਨੀ ਗੱਲ। ਸਾਡੇ ਸਨਾਤਨ ਧਰਮ ਸਭਾ ਦੇ ਇਹ ਸਕੂਲ ਆ, ਜਿਹੜੇ ਸਨਾਤਨ ਧਰਮ ਸਭਾ ਦੇ ਸਕੂਲ ਆ ਉਹਨਾਂ ਤੇ ਕੁਛ ਪਰਿਵਾਰਕ ਵਾਦਾਂ ਨੇ ਜਿਹੜਾ ਕਬਜ਼ਾ ਕੀਤਾ ਹੋਇਆ ਵਾ ਜੀ, ਔਰ ਉਹ ਉਹਨਾਂ ਪੈਸੇ ਵਾਲੇ ਲੋਕ ਆ ਉਹ ਜੀ, ਜਿਹੜੇ ਨਹੀਂ ਚਾਹੁੰਦੇ ਕਿ ਕੋਈ ਵੀ ਸਕੂਲ ਦੇ ਵਿੱਚ ਕੋਈ ਅੰਦਰ ਦਾਖਲ ਹੋਵੇ। ਤੇ ਜਿਹੜੇ ਇਹ ਕਮੇਟੀ ਨਵੀਂ ਬਣੀ ਆ ਇਹ ਇਹਨਾਂ ਦਾ ਨਾਲ ਸਾਥ ਦੇ ਰਹੀ ਆ ਜੀ ਪੂਰਾ। ਪਿੱਛੇ 10 ਦਿਨ ਪਹਿਲਾਂ ਇਹ ਇਕੱਠੇ ਹੋ ਕੇ ਸਕੂਲ ਜਿਹੜਾ ਵਾ ਆਪਣਾ ਨਾਂ ਬਦਲਾ ਚੱਲੇ ਸੀ ਸਕੂਲ ਦਾ ਜੀ, ਮੈਂ ਤੁਹਾਨੂੰ ਉਹਦੇ ਸਕੂਲ ਦਾ ਨਾਂ ਬਦਲਾ ਚੱਲੇ ਸੀ ਅੱਜ ਤੋਂ 10 ਦਿਨ ਪਹਿਲਾਂ ਜੀ। ਸਾਨੂੰ ਤਹਿਸੀਲਦਾਰ ਸਾਹਿਬ ਕੋ ਪਤਾ ਲੱਗਾ, ਅਸੀਂ ਜਾ ਕੇ ਰੋਕਿਆ ਤੇ ਜਿਹੜਾ ਨਾਂ ਨਹੀਂ ਬਦਲਿਆ ਗਿਆ ਜੀ। ਤੇ ਬਾਕੀ ਗੱਲ ਸਾਰੀ ਮੇਨ ਆ ਜੀ, ਜਿਹੜਾ ਸਨਾਤਨ ਧਰਮ ਸਭਾ ਦੀ ਕੋਈ ਵੀ ਚੀਜ਼ ਆ ਜੀ ਉਹ ਸਨਾਤਨ ਧਰਮ ਮੰਦਿਰ ਦੇ ਹੀ ਨਿਰਮਾਣ ਤੇ ਪੈਸਾ ਲੱਗਣਾ ਚਾਹੀਦਾ ਵਾ। ਕੋਈ ਪਰਿਵਾਰਵਾਦ ਉਹਨੂੰ ਖਾ ਨਹੀਂ ਸਕਦਾ ਜੀ, ਨਾ ਅਸੀਂ ਖਾਣ ਦੇਣਾ ਵਾ। ਸਾਡਾ ਇੱਕੋ ਹੀ ਆ ਜੀ ਕਿ ਜਿਹੜੇ ਜਿਹਨੇ ਵੀ ਕਬਜ਼ਾ ਕੀਤਾ ਵਾ ਜੀ ਉਸ ਕਬਜ਼ੇ ਨੂੰ ਛਡਾ ਕੇ ਉਹ ਅਸੀਂ ਮੰਦਿਰਾਂ ਦੇ ਨਿਰਮਾਣ ਵਾਸਤੇ ਉਹਦੇ ਪੈਸੇ ਵਰਤਣੇ ਚਾਹੀਦੇ ਆ, ਔਰ ਇਹ ਆਪਣੀਆਂ ਤਨਖਾਹਾਂ ਪਾਉਂਦੇ ਆ 20-20 ਹਜ਼ਾਰ ਰੁਪਇਆ ਸਕੂਲ ਦੇ ਵਿੱਚੋਂ, ਇਹ ਸਾਰੇ ਇਕੱਠੇ ਆ ਜੀ। ਔਰ ਅਸੀਂ ਤੇ ਫਿਰ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਜੋ ਬਣਦੀ ਕਾਰਵਾਈ ਜੋ ਵੀ ਗਲਤ ਹੈਗਾ ਵਾ ਜੀ, ਜੇ ਸਾਡੀ ਸੰਸਥਾ ਗਲਤ ਆ ਸਾਡੇ ਤੇ ਕਾਰਵਾਈ ਕਰ ਦਿਓ, ਜੇ ਇਹਨਾਂ ਦੀ ਸੰਸਥਾ ਗਲਤ ਆ ਤੇ ਇਹਨਾਂ ਤੇ ਕਾਰਵਾਈ ਕਰੋ। ਬੰਦੇ ਇਹਨਾਂ ਤੇ ਜਿਹੜੀ ਉਹਨਾਂ ਹੋਲੀ ਮਨਾਉਣੀ ਆ ਉਹ ਕਹਿੰਦੇ ਅਸੀਂ ਵੀ ਹੋਲੀ ਮਨਾਉਣੀ, ਤੁਸੀਂ ਹੋਲੀ ਮਨਾਉਣੀ ਆ, ਕੱਲ ਨੂੰ ਜੇ ਕੋਈ ਵਿਵਾਦ ਹੁੰਦਾ ਜੇ ਕੋਈ ਹੰਸਕਾ ਕੋਈ ਹੁੰਦੀ ਆ। ਦੇਖੋ ਜੀ ਅਸੀਂ ਤੇ ਹੋਲੀ ਦਾ ਜਿਹੜਾ ਵਾ ਅੱਜ ਤੋਂ 2 ਮਹੀਨੇ ਪਹਿਲਾਂ ਕਿਹਾ ਸੀ, ਅੱਜ ਜਦੋਂ SDM ਸਾਹਿਬ ਨੇ ਉਹਨਾਂ ਦੀ ਸਭਾ ਭੰਗ ਕਰਤੀ ਆ ਸਾਡੀ ਭੰਗ ਕਰਤੀ ਆ, ਸਾਨੂੰ ਕੋਈ ਰੋਸ਼ ਨਹੀਂ, ਅਸੀਂ ਤੇ ਖੁਸ਼ ਆ। ਹੁਣ ਉਹਨਾਂ ਨੂੰ ਰੋਸ਼ ਆ ਕਿ ਉਹਨਾਂ ਦਾ ਪ੍ਰਧਾਨ ਲਾਤਾ ਜੀ ਆਪਣਾ ਜੀ, ਹੁਣ ਪ੍ਰਧਾਨ ਕੋਈ ਨਹੀਂ ਰਿਹਾ ਜੀ, ਤੇ ਹੁਣ ਆ ਜੀ ਉਹ ਬਸ ਉਹ ਕੀ ਕਹਿੰਦੇ ਹੁੰਦੇ ਆ ਭਾਈਦੇ ਫਿਰਦੇ ਆ ਜੀ ਕਿ ਅਸੀਂ ਵੀ ਹੋਲੀ ਮਨਾਉਣ ਜੀ। ਅਸੀਂ ਹੋਲੀ ਮਨਾਉਣ, ਅਸੀਂ ਆਪਣੇ ਵੱਲੋਂ ਪੂਰਾ ਪ੍ਰਸ਼ਾਸਨ ਦਾ ਸਾਥ ਦੇਵਾਂਗੇ ਜੇ ਉਹ ਕੋਈ ਗਲਤ। ਨਾਲ ਅਸੀਂ ਤੇ ਜਿਹੜਾ ਹੋਲੀ ਦਾ ਜੀ ਅੱਜ ਤੋਂ 2 ਮਹੀਨੇ ਪਹਿਲਾਂ ਸਾਡਾ ਅਖਬਾਰਾਂ 'ਚ ਆ ਚੁੱਕਾ ਵਾ ਕਿ ਅਸੀਂ ਹੋਲੀ ਮਨਾਉਣੀ ਆ ਜੀ, ਤੁਹਾਨੂੰ ਵੀ ਪਤਾ ਜੀ ਕਿ ਅਸੀਂ 2 ਮਹੀਨੇ ਪਹਿਲਾਂ ਕਰਤਾ ਸੀ। ਹੁਣ ਇਹ ਲੋਕ ਅੱਜ ਉੱਠ ਕੇ ਕਹਿਣਗੇ ਜੀ, ਇਹ ਤਾਂ ਤੁਸੀਂ ਸਮਝਦੇ ਜੀ ਕਿਉਂ ਕਹਿੰਦੇ ਆ, ਠੀਕ ਹੈ ਜੀ, ਇਹ ਤਾਂ ਲੜਾਈ ਕਰਨ ਵਾਲੀ ਗੱਲ ਆ ਜੀ, ਅਸੀਂ ਜਿਹੜੇ ਆ ਗਏ ਤੇ ਹੁਣ ਅਸੀਂ ਹੋਲੀ ਮਨਾਵਾਂਗੇ। ਕੋਈ ਗੱਲ ਨਹੀਂ ਆ, ਮਨਾਉਣ ਹੋਲੀ ਜੀ, ਜੇ ਕੋਈ ਇਹ ਗਲਤ ਹਰਕਤ, ਅਸੀਂ ਕੋਈ ਗਲਤ ਹਰਕਤ ਨਹੀਂ, ਹਾਂ ਜੇ ਕੋਈ ਇਹ ਗਲਤ ਹਰਕਤ ਕਰਦੇ ਆ ਸਾਡੇ ਨਾਲ ਤੇ ਉਹ ਅਸੀਂ ਪ੍ਰਸ਼ਾਸਨ ਨੂੰ ਦੱਸਾਂਗੇ ਤੇ ਅਸੀਂ ਪ੍ਰਸ਼ਾਸਨ ਦਾ ਪੂਰਾ ਸਾਥ ਦੇਵਾਂਗੇ। ਮੇਰਾ ਨਾਮ ਬਿਮਲ ਅਗਰਵਾਲ ਜੀ, ਬਿਮਲ ਕੁਮਾਰ ਹੈ, ਔਰ ਮੈਂ ਸ਼੍ਰੀ ਸਨਾਤਨ ਧਰਮ ਸਭਾ ਤਰਨ ਤਾਰਨ ਦਾ ਵਾਈਸ ਪ੍ਰਧਾਨ ਹੈ ਜੀ। ਸ਼੍ਰੀ ਸਨਾਤਨ ਧਰਮ ਸਭਾ ਕਮੇਟੀ ਤਰਨ ਤਾਰਨ ਰਜਿਸਟਰਡ, ਜਿਹੜੀ ਸਾਡੇ ਪ੍ਰਧਾਨ ਸਾਹਿਬ ਸ਼੍ਰੀ ਪ੍ਰਮੋਦ ਕੁਮਾਰ ਬਿੱਟੂ ਜੀ ਦੀ ਅਗਵਾਈ ਦੇ ਵਿੱਚ ਪਿਛਲੇ 8-9 ਮਹੀਨੇ ਤੋਂ ਕੰਮ ਕਰ ਰਹੀ ਹੈ। ਮੰਦਿਰ ਦੇ ਦੇਖ ਰੇਖ ਹੋ ਰਹੀ ਹੈ, ਬੜੇ ਸੁਚਾਰੂ ਤਰੀਕੇ ਦੇ ਨਾਲ ਮੰਦਿਰ ਦੇ ਕੰਮਕਾਜ ਹੋ ਰਹੇ ਨੇ, ਕੀਤੇ ਜਾ ਰਹੇ ਨੇ। ਮੰਦਿਰ ਦੇ ਵਿੱਚ ਹਰ ਤਰ੍ਹਾਂ ਦੇ ਤਿਉਹਾਰ, ਜਿਵੇਂ ਪਹਿਲੋਂ ਰਾਮਨੌਮੀ ਦਾ ਤਿਉਹਾਰ, ਮਾਂ ਕਾਲੀ ਭੱਦਰ ਕਾਲੀ ਦਾ ਮੇਲਾ, ਸ੍ਰੀ ਸ਼ਨੀ ਜੈਯੰਤੀ, ਉਸ ਤੋਂ ਬਾਅਦ ਆਪਣਾ
ਜਿਹੜਾ ਹੈਗਾ ਗੋਵਰਧਨ ਪੂਜਾ ਦਾ ਤਿਉਹਾਰ, ਉਸ ਤੋਂ ਬਾਅਦ ਹੁਣ ਰਾਮਨੌਮੀ ਦਾ ਤਿਉਹਾਰ ਆ ਰਿਹਾ ਹੈ, ਉਸ ਤੋਂ ਬਾਅਦ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਗਿਆ, ਅਸੀਂ ਸ਼ਿਵਰਾਤਰੀ ਸਾਰੇ ਤਿਉਹਾਰ ਮਨਾ ਰਹੇ ਹਾਂ ਔਰ ਮੰਦਰ ਦੀ ਕਾਇਆ ਕਲਪ ਕਾਫੀ, ਸ਼ਹਿਰ ਵਾਲੇ ਜਾਣਦੇ ਆ, ਸਮਾਜ ਸਾਰਾ ਜਾਣਦਾ ਵੀ ਸੁਧਰ ਰਹੀ ਹੈ। ਪਰ ਕੁਛ ਸਮੇਂ ਪਹਿਲੋਂ ਸਾਡੇ ਜਿਹੜੇ ਪੁਰਾਣੇ ਪ੍ਰਧਾਨ ਸੀ ਹੁੰਦੇ ਸੀ ਬਹੁ ਮਈਆ ਦਾਸ ਜੀ, ਉਹ ਬਾਹਰ ਚਲ ਗਏ ਸੀ ਕੈਨੇਡਾ, ਕਾਫੀ 15-16 ਸਾਲ ਤੋਂ ਚਲੇ ਗਏ ਸੀ। ਉਹ ਜਦੋਂ ਉੱਥੋਂ ਵਾਪਸ ਆਏ ਆ, ਹੁਣ ਫਿਰ ਉਹਨਾਂ ਨੇ ਪਤਾ ਨਹੀਂ ਕਿਸ ਤਰ੍ਹਾਂ ਕਰ ਕਰਾ ਕੇ ਇੱਕ ਨਵੀਂ ਲਿਸਟ ਆਫ ਮੈਂਬਰਸ GM ਤਰਨ ਤਾਰਨ ਨੂੰ ਦਿੱਤੀ ਆ। ਉਹ ਅਨਐਥੀਕਲ ਵੇ ਦੇ ਨਾਲ GM ਤਰਨ ਤਾਰਨ ਨੇ ਉਹਨਾਂ ਦੀ ਵੀ ਲਿਸਟ ਲੈ ਲਈ ਆ ਔਰ ਲਿਸਟ ਆਫ ਮੈਂਬਰ ਉਹਨੇ ਵੀ ਆਪਣੇ ਕੋਲ ਸਬਮਿਟ ਕਰ ਲਈ ਆ। ਸਾਡੀ ਰਜਿਸਟ੍ਰੇਸ਼ਨ ਹੋਈ ਆ ਜਿਹੜੀ ਰਜਿਸਟ੍ਰੇਸ਼ਨ ਨੰਬਰ 19 ਆ ਸ਼੍ਰੀ ਸਮਾਧਨ ਸਭਾ। ਅਸੀਂ ਤਰਨ ਤਾਰਨ GM ਸਾਹਿਬ ਕੋਲ ਗਏ ਸੀ, ਉਹ ਕਹਿੰਦੇ ਸਾਡੇ ਕੋਲ ਇਹਦੇ ਡਾਕੂਮੈਂਟਸ ਨਹੀਂ ਹੈਗੇ ਤੁਹਾਡੇ ਸਾਰੇ, ਅਤੇ ਅਸੀਂ ਮਤਲਬ ਕਿ ਤੁਸੀਂ ਇਹਦੇ ਨਾਲ ਤੁਹਾਡੀ ਫਾਈਲ ਜਿਹੜੀ ਅੰਮ੍ਰਿਤਸਰ ਪਈ ਆ। ਅਸੀਂ ਅੰਮ੍ਰਿਤਸਰ ਐਪਲੀਕੇਸ਼ਨ ਦਿੱਤੀ, ਲਿਸਟ ਆਫ ਮੈਂਬਰ ਦਿੱਤੀ ਅਪ੍ਰੈਲ ਮਹੀਨੇ ਦੇ ਵਿੱਚ, ਉੱਥੋਂ ਸਾਡੀ ਮਨਜ਼ੂਰ ਹੋ ਕੇ ਅਤੇ ਪਾਸ ਹੋ ਕੇ ਆ ਗਈ। ਪਿਛਲੇ 2 ਮਹੀਨੇ ਤੋਂ ਜਦੋਂ ਮਈਆ ਦਾਸ ਜੀ ਆਏ ਆ ਬਾਹਰੋਂ ਕੈਨੇਡਾ ਤੋਂ, ਕੈਨੇਡਾ ਦੇ ਵਸਨੀਕ ਨੇ ਉਹ, ਅਤੇ ਆ ਕੇ ਫਿਰ ਉਹਨਾਂ ਨੇ ਨਵੀਂ ਲਿਸਟ ਆਫ ਮੈਂਬਰ ਪਤਾ ਨਹੀਂ ਕਿਵੇਂ ਬਣਾ ਬਣੂ ਕੇ, ਜਿਸ ਤਰ੍ਹਾਂ ਵੀ ਐਥੀਕਲ ਵੇ ਦੇ ਨਾਲ ਤੇਲ ਦਵਾ ਕੇ ਜੋ ਵੀ ਕੀਤਾ ਉਹਨਾਂ ਨੇ, ਉਹ ਲਿਸਟ ਆਫ ਮੈਂਬਰ GM ਤਰਨ ਤਾਰਨ ਨੇ ਉਹ ਵੀ ਲੈ ਲਈ। ਉਸ ਤੋਂ ਬਾਅਦ ਇਹ ਵਿਵਾਦ ਭੜਕ ਗਿਆ। ਮੌਜੂਦਾ ਜਿਹੜੀ ਕਾਰਿਆਕਰਨੀ ਆ ਉਹ ਪ੍ਰਧਾਨ ਪ੍ਰਮੋਦ ਕੁਮਾਰ ਜੀ ਬਿੱਟੂ ਜੀ ਦੀ ਆ, ਹੋਰ ਅਸੀਂ ਚੱਲੇ ਆ ਰਹੇ ਕੰਮ, ਉਹਦੇ ਵਿੱਚ ਪ੍ਰਸ਼ਾਸਨ ਵੀ ਪੈ ਗਿਆ ਮਾਨਯੋਗ SDM ਸਾਹਿਬ ਤਰਨ ਤਾਰਨ। ਉਹਨਾਂ ਨੇ ਕਿਹਾ ਵੀ ਤੁਸੀਂ ਇਸ ਤਰ੍ਹਾਂ ਕਰੋ ਵੀ ਦੋਨੇ ਜਾਣੇ ਮੈਂਬਰ ਹਾਲੇ ਤੱਕ ਥੋੜ੍ਹਾ ਸ਼ਾਂਤੀ ਰੱਖੋ, ਜਿੰਨਾ ਚਿਰ ਦਾ ਕੋਈ ਸਹੀ ਫੈਸਲਾ ਨਹੀਂ ਆਉਂਦਾ ਵੀ ਕੰਮ ਕਾਰ ਆਪਣੇ ਤਰੀਕੇ ਨਾਲ ਕਰਦੇ ਰਹੋ। ਜੋ ਵੀ ਮੰਦਰ ਦੇ ਖਰਚੇ ਆ, ਜੋ ਵੀ ਕੰਮ ਕਾਰ, ਮੰਦਰ ਦੇ ਵਿੱਚ ਗ੍ਰਿੱਲਾਂ ਲੱਗੀਆਂ, ਮੰਦਰ ਦੇ ਵਿੱਚ ਲਾਈਟਿੰਗ ਦਾ ਕੰਮ ਹੋਇਆ, ਮੰਦਰ 'ਚੋਂ ਰੰਗ ਰੋਗਨ ਹੋਏ ਆ, ਸ਼੍ਰੀ ਚਿੰਤਪੁਰਨੀ ਮੰਦਰ ਦੇਵੀ ਦੁਆਰਾ ਮੰਦਰ ਉੱਥੇ ਵੀ ਗ੍ਰਿੱਲਾਂ ਦਾ ਕੰਮ ਹੋਇਆ, ਸਾਰੇ ਕੰਮ ਹੋਏ ਆ। ਇਹਨਾਂ ਕੰਮਾਂ ਦੇ ਬਾਵਜੂਦ ਉਹਨਾਂ ਦੇ ਖਰਚੇ ਹੋਣੇ ਸੀ, ਖਰਚੇ ਦੇਣੇ ਸਾਰੇ, ਤੋ ਸਾਰੇ ਸਾਰੇ ਖਰਚਿਆਂ ਦਾ ਜਿਹੜਾ ਕੰਮ ਕਾਜ ਆ ਉਹ ਖਰਚੇ ਦੇ ਨਾਲ, ਹੁਣ ਗੋਲਕਾਂ ਦੀ ਚਾਬੀਆਂ ਸਾਡੇ ਕੋਲ ਆ, ਮੰਦਰ ਕਮੇਟੀ ਦਾ ਸਾਰਾ ਕੰਮ ਕਾਜ ਸਾਡੇ ਕੋਲ ਆ, ਔਰ ਇਹਦੇ ਬਾਵਜੂਦ ਵੀ ਮੰਦਰ ਦਾ ਕੰਮ ਕਾਜ ਨਹੀਂ ਚੱਲਦਾ ਪਿਆ। ਸੋ ਇਸ ਕਰਕੇ ਅਸੀਂ ਅੱਜ ਮਾਨਯੋਗ SDM ਸਾਹਿਬ ਕੋਲ ਗਏ ਸੀ, ਮਾਨਯੋਗ ਪ੍ਰਧਾਨ ਜੀ ਸਾਡੇ, ਵੀ ਜਿਹੜਾ ਹੋਲੀ ਦਾ ਤਿਉਹਾਰ ਆ ਉਹ ਅੱਗੇ ਸ਼ਿਵ ਸੈਨਾ ਬਾਲ ਠਾਕਰੇ ਮਨਾਉਂਦੀ ਸੀ ਤਰਨ ਤਾਰਨ ਦੇ ਵਿੱਚ ਔਰ ਮਨਾਵੇ, ਪਰ ਉਹਨਾਂ ਦੇ ਇਸ਼ਤਿਹਾਰਾਂ ਦੇ ਵਿੱਚ ਸਨਾਤਨ ਧਰਮ ਸਭਾ ਦਾ ਨਾਮ ਹੀ ਲਿਆ ਗਿਆ ਔਰ ਉਹਦੇ ਵਿੱਚ ਦੀਪਕ ਕੁਮਾਰ ਜੀ ਬੋਬੀ ਨੂੰ ਸੂਦ ਨੂੰ ਉਹਦੇ ਵਿੱਚ ਆਪਣਾ ਨਾਂ ਐਜ ਏ ਜਿਹੜਾ ਪ੍ਰਧਾਨ ਐਕਟਿੰਗ ਪ੍ਰਧਾਨ ਜਾਂ ਮੌਜੂਦਾ ਪ੍ਰਧਾਨ ਜਾਂ ਕਾਰਜਕਾਰਨੀ ਪ੍ਰਧਾਨ ਦੇ ਨਾਂ ਤੇ ਤੋਰਿਆ ਗਿਆ, ਜਿਹਦਾ ਇਤਰਾਜ਼ ਸਾਡੀ ਸਭਾ ਨੂੰ ਸੀ ਵੀ ਜਦੋਂ ਇਹਨਾਂ ਦਾ ਕੋਈ ਸਾਡੀ ਸਭਾ ਦੇ ਨਾਲ ਸੰਬੰਧ ਨਹੀਂ ਹੈਗਾ, ਲੈਣ ਦੇਣ ਨਹੀਂ ਹੈਗਾ, ਇਹਨਾਂ ਦਾ ਨਾਂ ਸਾਰੇ ਸ਼ਹਿਰ 'ਚ ਪੋਸਟਰਾਂ 'ਤੇ ਕਿਉਂ ਲਿਖਾਇਆ ਗਿਆ, ਇਹ ਪੋਸਟਰਾਂ ਦਾ ਨਾਂ ਉਤਰਾਇਆ ਜਾਵੇ। ਪਰ ਉੱਥੇ ਜਿਹੜੇ ਕਾਫੀ ਟਕਰਾਅ ਦੀ ਸਥਿਤੀ ਹੋ ਗਈ ਉੱਥੇ, ਆਪਣੇ ਗਾਲੀ ਗਲੋਚ ਹੋਇਆ, ਯੇ ਵੋ ਹੋਇਆ ਵਾ, ਜੋ ਕਿ ਮਤਲਬ ਬਰਦਾਸ਼ਤ ਤੋਂ ਬਾਹਰ ਸੀ, ਉਹਦੇ ਨਾਲ ਲੜਾਈ ਝਗੜਾ ਵੱਧ ਵੀ ਸਕਦਾ ਸੀ। ਪਰ ਅਸੀਂ ਹੁਣ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਪਿਛਲੇ 8 ਮਹੀਨਿਆਂ ਤੋਂ ਸਾਰੇ ਸ਼ਹਿਰ ਨੂੰ ਪੁੱਛਿਆ ਜਾਵੇ, ਇਹਨਾਂ 5-7-10 ਬੰਦੇ ਜਿਹੜੇ ਪਿਛਲੇ 30-35 ਸਾਲਾਂ ਤੋਂ ਜਿਹਨਾਂ ਨੇ ਮੰਦਰ ਦਾ ਕੁਛ ਨਹੀਂ ਬਣਨ ਦਿੱਤਾ, ਨਾ ਕੋਈ ਇਹਨਾਂ ਕੋਲ ਹਿਸਾਬ ਹੈ ਨਾ ਕਿਤਾਬ ਹੈ, ਸਾਡੇ ਕੋਲ ਜਿੰਨਾ ਵੀ ਅਸੀਂ ਕਾਰਜਕਾਰਨੀ ਲਈ ਆ, ਸਾਡੇ ਕੋਲ ਇੱਕ ਪੈਸੇ ਦਾ ਹਿਸਾਬ ਹੈ, ਇਹਨਾਂ ਕੋਲ ਪਿਛਲੇ 35 ਸਾਲਾਂ ਦਾ 30 ਸਾਲਾਂ ਦਾ ਕੋਈ ਹਿਸਾਬ ਨਹੀਂ, ਕੋਈ ਕਿਤਾਬ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਸਾਡੇ ਕੋਲ ਪੁੱਛ ਰਿਹਾ ਜੀ, ਜਿੱਦਣ ਤੋਂ ਅਸੀਂ ਆਪਣਾ ਆਨਲਾਈਨ ਆਏ ਇਹਦੇ ਵਿੱਚ, ਅਸੀਂ ਕਾਰਜਕਾਰਨੀ ਕਮੇਟੀ ਸਾਂਭੀ ਆ, ਸਾਨੂੰ ਇਹਨਾਂ ਦੇ ਐਕਟਿੰਗ ਪ੍ਰਧਾਨ ਮਾਨਯੋਗ ਅਜੀਤ ਅਗਰਵਾਲ ਜੀ, ਸ੍ਰੀ ਅਸ਼ੋਕ ਕੁਮਾਰ ਜੀ ਅਗਰਵਾਲ ਜਿਹਨਾਂ ਦੇ ਜਨਰਲ ਸਕੱਤਰ ਸੀ, ਉਹਨਾਂ ਦੇ ਨਾਲ 5 ਮੈਂਬਰੀ ਕਮੇਟੀ ਬਣੀ ਆ। ਕਮੇਟੀ ਤੋਂ ਬਾਅਦ ਪੁਰਾਣੀ ਕਮੇਟੀ ਭੰਗ ਕੀਤੀ ਗਈ ਆ ਔਰ ਨਵੀਂ ਕਮੇਟੀ ਦੀ ਸਿਰਜਣਾ ਹੋਈ ਆ, ਜਿਹਦੇ ਵਿੱਚ 21 ਮੈਂਬਰ ਕਮੇਟੀ ਦੇ ਬਣਾਏ ਗਏ ਆ ਔਰ 10 ਸਰਪ੍ਰਸਤ ਬਣਾਏ ਗਏ ਆ, 31 ਮੈਂਬਰ ਬਣਾਏ ਗਏ ਆ, ਉਹਦੇ ਨਾਲ 40-50 ਮੈਂਬਰ ਜਨਰਲ ਬੋਡੀ 'ਚ ਵੀ ਪਾਏ ਗਏ ਆ, ਜੋ ਕਿ ਇਸ ਟਾਈਮ ਮੰਦਰ ਕਮੇਟੀ ਦਾ ਕੰਮ ਕਰ ਰਿਹਾ, ਜਿਹਦੇ ਅਧੀਨ ਆਉਂਦਾ ਵਾ ਸ਼੍ਰੀ ਠਾਕੁਰ ਦੁਆਰਾ ਮਦਨ ਮੋਹਨ ਮੰਦਰ, ਸ਼੍ਰੀ ਦੇਵੀ ਦੁਆਰਾ ਚਿੰਤਪੁਰਨੀ ਮੰਦਰ ਔਰ ਸ਼ਿਵਾਲਾ ਮੰਦਰ ਗਾਤ ਬਾਜ਼ਾਰ, ਔਰ ਇਹਨਾਂ ਦਾ ਬੜੇ ਸੁਚਾਰੂ ਕੰਮ ਹੋ ਰਿਹਾ। ਪਰ ਇਹ ਸ਼ਹਿਰ ਦੇ ਕੁਛ ਸ਼ਰਾਰਤੀ ਅਨਸਰ ਨਜਾਇਜ਼ ਉਹਦੇ ਵਿੱਚ ਵਿਘਨ ਪਾ ਰਹੇ ਆ ਔਰ ਸਾਨੂੰ ਮਤਲਬ ਕਿ ਤੰਗ ਕਰਦੇ ਪਏ ਆ, ਔਰ ਇਹਦੇ ਵਿੱਚ ਮੈਂ ਸ਼ਹਿਰ ਵਾਸੀਆਂ ਨੂੰ ਕਹਾਂਗਾ, ਸਮਾਜ ਨੂੰ ਕਹਾਂਗਾ ਵੀ ਇਹਦੇ 'ਚ ਨੁਕਸਾਨ ਸਾਰੇ ਸਮਾਜ ਦਾ ਵਾ, ਸਮਾਜ ਇਕਜੁੱਟ ਹੋ ਕੇ ਇਹਨਾਂ ਖਿਲਾਫ਼ ਆਵਾਜ਼ ਉਠਾਵੇ ਔਰ ਇਹਨਾਂ ਨੂੰ ਇਹਨਾਂ ਫੌਜੀਆਂ ਹਰਕਤਾਂ ਤੋਂ ਰੋਕੇ। ਗੋਲਕਾ ਖੋਲਣ ਕਰਕੇ ਵਿਵਾਦ ਨਹੀਂ ਹੋਇਆ ਜੀ, ਅਸੀਂ ਪ੍ਰਸ਼ਾਸਨ ਨੂੰ ਇਹ ਕਿਹਾ ਸੀ ਵੀ ਪਿਛਲੇ 2 ਮਹੀਨਿਆਂ ਤੋਂ ਅਸੀਂ ਗੋਲਕ ਵਗੈਰਾ ਨਹੀਂ ਖੋਲੀ, ਵੇਖੋ 15 ਕਮੇਟੀਆਂ ਦੇ ਕਾਰਜਕਾਰ, ਬਿਜਲੀ ਦੇ ਬਿੱਲ ਆ, ਲਾਈਟਾਂ ਦੇ ਆਪਣਾ ਹੋਰ ਕੰਮ ਕਰ ਰਿਹਾ, ਤੋੜ ਫਾਨੇ ਆ, ਕੋਈ ਪੱਥਰ ਲਗਵਾਈ ਦਾ ਕੰਮ ਆ, ਗ੍ਰਿੱਲਾਂ ਦਾ ਕੰਮ ਆ, ਮੰਦਰ ਦਾ ਨਵੀਂ ਕਰਨੇ ਆ, ਦਿਨ ਤਿਉਹਾਰ ਆ ਰਹੇ ਆ, ਹੁਣ ਜਿਸ ਤਰ੍ਹਾਂ ਹੋਲੀਆਂ ਦਾ ਤਿਉਹਾਰ ਆਇਆ ਵਾ, ਇਹਦੇ ਵਾਸਤੇ ਕਾਰਜ ਕਰਨੇ ਆ, ਉਸ ਤੋਂ ਬਾਅਦ ਸ਼੍ਰੀ ਰਾਮਨੌਮੀ ਆਈ ਆ ਜਿਹੜਾ ਕਿ ਬਹੁਤ ਵੱਡਾ ਤਿਉਹਾਰ ਸਾਡੇ ਹਿੰਦੂ ਸਮਾਜ ਦੇ ਵਿੱਚ, ਉਹਦੇ ਵਾਸਤੇ ਖਰਚੇ ਫੰਡ ਦੇ ਚਾਹੀਦੇ ਨਾ ਜੀ, ਫੰਡ ਕਿੱਥੋਂ ਲੈਣੇ ਆ, 5 ਤੇ ਮੰਦਰ ਦਾ ਫੰਡ ਤੇ ਹੁੰਦਾ, ਚੜਾਵਿਆਂ ਦੇ ਫੰਡ ਹੁੰਦੇ ਆ। ਮਹਾਂ ਸ਼ਿਵਰਾਤਰੀ ਦਾ ਤਿਉਹਾਰ ਆਇਆ ਵਾ, ਤੁਸੀਂ ਇਸ ਤਰ੍ਹਾਂ ਕਰੋ, ਦੋਨੇ ਪਾਰਟੀਆਂ 50-50 ਹਜ਼ਾਰ ਰੁਪਏ ਜਮ੍ਹਾਂ ਕਰੋ,
ਸਹਿਮਤ ਹੈ। ਚਲੋ ਕੋਈ ਗੱਲ ਨੀ, ਜਿੰਨਾ ਚਿਰ ਐਸੀਆਂ ਸਭ ਪ੍ਰਸ਼ਾਸਨ ਨਾਲ ਐਸੀ ਕਹਿੰਦਾ ਉਹੋ ਜਿਹੀ ਗੱਲ ਨੀ, ਜਿਸ ਤਰ੍ਹਾਂ ਪ੍ਰਸ਼ਾਸਨ ਕਹਿੰਦਾ ਉਸ ਤਰ੍ਹਾਂ ਮੰਨਦੇ। ਪਰ ਦੇਖਣ 'ਚ ਆਇਆ ਵੀ ਪ੍ਰਸ਼ਾਸਨ ਸਿਰਫ ਇੱਕ ਤਰਫਾ ਹੀ ਗੱਲ ਸੁਣਦਾ, ਪਤਾ ਨੀ ਕਿਉਂ ਇੱਕ ਤਰਫਾ ਗੱਲ ਸੁਣਦਾ। ਅਸੀਂ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਵਾ, ਬੜੇ ਧੂਮ ਧਾਮ ਨਾਲ ਬਣਾਇਆ ਮੰਦਰ ਦੇ ਸਾਰੇ ਕਾਰਜ ਹੋਏ ਆ, ਪਰ ਸਾਨੂੰ ਕਿਸੇ ਕਿਸਮ ਦਾ ਕੋਈ ਬਾਹਰੋਂ ਫੰਡ ਨਹੀਂ ਆਇਆ, ਅਸੀਂ ਜੋ ਵੀ ਫੰਡ ਆਪਣੇ ਕੋਲੋਂ ਲਾਏ। ਦੇਖੋ ਜੀ, ਸਾਨੂੰ ਮਹਿਸੂਸ ਹੋ ਰਿਹਾ ਵਾ ਜਿਵੇਂ ਪ੍ਰਸ਼ਾਸਨ ਪੱਖਪਾਤ ਕਰ ਰਿਹਾ, ਪ੍ਰਸ਼ਾਸਨ ਇੱਕ ਤਰਫਾ ਗੱਲਬਾਤ ਕਰ ਰਿਹਾ। ਹਾਂਜੀ, ਹੋਲੀ ਦਾ ਤਿਉਹਾਰ, ਵੇਖੋ ਜੀ ਅਸੀਂ ਜਿਹੜੇ ਆਪਣਾ ਸਾਡਾ ਸਮਾਜ ਹੈ, ਹਿੰਦੂ ਸਮਾਜ, ਹਰ ਕੋਈ ਹੋਲੀ ਦਾ ਤਿਉਹਾਰ ਬੜੇ ਚਾਵਾਂ ਦੇ ਨਾਲ ਮਨਾਉਂਦਾ ਵਾ, ਅਸੀਂ ਵੀ ਹੋਲੀ ਦਾ ਤਿਉਹਾਰ ਮਨਾਵਾਂਗੇ। ਦੇਖੋ ਜੀ, ਅਸੀਂ ਲੜਾਈ ਝਗੜਾ ਕਰਨਾ ਨੀ ਚਾਹੁੰਦੇ, ਤੇ ਜੇ ਕੋਈ ਲੜਾਈ ਝਗੜਾ ਹੁੰਦਾ ਵਾ, ਕੋਈ ਸ਼ਰਾਰਤੀ ਅਨਸਰ ਲੜਾਈ ਝਗੜਾ ਕਰਦੇ ਆ, ਦੇਖੋ 200-400 ਮੈਂਬਰ ਸਾਡੇ ਵੀ ਆਉਣੇ ਆ, ਅਸੀਂ ਵੀ ਹੋਲੀ ਦਾ ਤਿਉਹਾਰ ਮਨਾਉਣਾ, ਮੰਦਰ 'ਚ ਹੀ ਮਨਾਉਣਾ ਵਾ, ਉਹਨਾਂ ਨੇ ਵੀ ਮੰਦਰ 'ਚ ਮਨਾਉਣਾ। ਜੇ ਕੋਈ ਲੜਾਈ ਝਗੜਾ ਹੁੰਦਾ, ਉਹਦਾ ਪ੍ਰਸ਼ਾਸਨ ਪੁਖਤਾ ਇੰਤਜ਼ਾਮ ਕਰੇ, ਜਾਂ ਪ੍ਰਸ਼ਾਸਨ ਦੋਨਾਂ ਨੂੰ ਬੰਦ ਕਰੇ ਇਹਨਾਂ ਨੂੰ। ਵੀਰ ਜੀ, ਦੇਖੋ ਕੋਈ ਵੀ ਜਦੋਂ ਝਗੜਾ ਹੋ ਜਾਵੇ, ਲੜਾਈ ਝਗੜਾ ਹੋ ਜਾਵੇ, ਉਹਦੇ ਵਿੱਚ ਨੁਕਸਾਨ ਤੇ ਹੋ ਸਕਦਾ ਨਾ ਜੀ। ਇਹ ਤੇ ਪ੍ਰਸ਼ਾਸਨ ਨੇ ਦੇਖਣਾ, ਪ੍ਰਸ਼ਾਸਨ ਦੀ ਸਮਝਦਾਰੀ ਸਭ ਤੋਂ ਉੱਤੇ ਪ੍ਰਸ਼ਾਸਨ ਹੁੰਦਾ ਜੀ। ਪ੍ਰਸ਼ਾਸਨ ਦੇਖੇ, ਵੇ ਐਂਡ ਵਾਚ ਕਰੇ ਵੀ ਕੌਣ ਬੰਦੇ ਸਹੀ ਆ, ਕੌਣ ਗਲਤ ਆ। ਪ੍ਰਸ਼ਾਸਨ GM ਨੂੰ ਪੁੱਛੇ, ਪ੍ਰਸ਼ਾਸਨ DC ਸਾਹਿਬ ਬੈਠੇ ਆ, ਉਹ ਇਨਕੁਆਇਰੀ ਕਰਨ ਵੀ ਇਹ ਕੰਮ ਕਿਉਂ ਹੋ ਰਿਹਾ, ਕਿਵੇਂ ਹੋ ਰਿਹਾ। ਸਰ ਮੇਰੀ ਗੱਲ ਸੁਣੋ, ਇੱਕ ਲਾਅ ਐਂਡ ਆਰਡਰ ਹੁੰਦਾ ਜੀ, ਜਿਹੜਾ ਸਾਡਾ ਸਨਾਤਨ ਧਰਮ ਸਭਾ ਦਾ ਕੰਸਟੀਟਿਊਸ਼ਨ ਬਣਿਆ, ਉਹਦੇ ਕੰਸਟੀਟਿਊਸ਼ਨ ਦੇ ਵਿੱਚ ਇਹ ਬਣਿਆ, ਜਦੋਂ ਪਹਿਲੋਂ ਕਮੇਟੀ ਪਹਿਲੀ ਭੰਗ ਹੁੰਦੀ ਆ, ਉਹਦੀ ਭੰਗ ਹੁੰਦੀ ਆ ਪ੍ਰਧਾਨ ਤੇ ਜਨਰਲ ਸਕੱਤਰ ਦੀ ਮੌਜੂਦਗੀ ਦੇ ਨਾਲ, ਉਹਨਾਂ ਦੀ ਸਹਿਮਤੀ ਦੇ ਨਾਲ, ਠੀਕ ਆ ਜੀ। ਪਹਿਲੀ ਕਮੇਟੀ ਭੰਗ ਹੋਈ ਆ ਪ੍ਰਧਾਨ ਤੇ ਜਨਰਲ ਸਕੱਤਰ ਦੀ ਮੌਜੂਦਗੀ ਦੇ ਵਿੱਚ, ਉਹਨਾਂ ਨੇ ਆਪਣਾ ਰੈਜ਼ਿਗਨੇਸ਼ਨ ਦਿੱਤਾ, ਆਪਣੀ ਸਹਿਮਤੀ ਦਿੱਤੀ, ਨਵੀਂ ਕਮੇਟੀ ਫੇਰ ਬਣੀ ਆ। ਉਸ ਤੋਂ ਬਾਅਦ ਪ੍ਰਧਾਨ ਬਣ ਗਏ ਸ਼੍ਰੀ ਪ੍ਰਮੋਦ ਕੁਮਾਰ ਜੀ ਬਿੱਟੂ ਜੀ ਤੇ ਉਹਨਾਂ ਦੀ ਟੀਮ, ਜਸਵਿੰਦਰ ਗਲੋਤਰਾ ਜੀ ਜਨਰਲ ਸਕੱਤਰ, ਇਹਨਾਂ ਦੇ ਕੋਈ ਸੈਨ ਨੀ, ਕੋਈ ਲੈਣਾ ਨੀ, ਕੋਈ ਦੇਣਾ ਨੀ, ਇਹਨਾਂ ਨਾਲ ਕੋਈ ਮੀਟਿੰਗ ਨੀ, ਗੱਲਬਾਤ ਨਹੀਂ। ਦੂਸਰੀ ਰਜਿਸਟਰੇਸ਼ਨ 8 ਮਹੀਨੇ ਬਾਅਦ ਕਿਵੇਂ ਹੋ ਗਈ ਜੀ? ਦੇਖੋ, ਇੱਕ ਕਮੇਟੀ ਭੰਗ ਹੋਈ, ਪਹਿਲੀ ਪੁਰਾਣੀ ਕਮੇਟੀ ਦੇ ਨਾਂ ਦੇ ਭੰਗ ਹੋਈ ਤੇ ਨਵੀਂ ਰਜਿਸਟਰੇਸ਼ਨ ਹੋਈ ਆ, ਤੇ ਜਦੋਂ ਇਹਨਾਂ ਨੇ ਗਾਂਹ 8 ਮਹੀਨੇ ਬਾਅਦ ਨਵੀਂ ਰਜਿਸਟਰੇਸ਼ਨ ਕਰਾਈ ਆ, ਉਹਦੇ ਵਿੱਚ ਪ੍ਰਮੋਦ ਕੁਮਾਰ ਜੀ ਬਿੱਟੂ ਤੇ ਹੈ ਹੀ ਨਹੀਂ, ਤੇ ਨਾ ਜਸਵਿੰਦਰ ਗਲੋਤਰਾ ਜੀ, ਉਹ ਫਿਰ GM ਸਾਹਿਬ ਨੇ ਕਿਵੇਂ ਲਈ ਹੈ ਤੁਹਾਨੂੰ ਪਤਾ, ਉਹਨਾਂ ਨੇ ਗਈ ਅੰਡਰ ਦੀ ਟੇਬਲ ਜਿਵੇਂ ਕਿ ਕਹਿ ਦੋ। ਸਰ, ਅਸੀਂ ਉਦੋਂ ਦੀ ਆਵਾਜ਼ ਉਠਾ ਰਹੇ ਹਾਂ, ਅਸੀਂ ਪ੍ਰਸ਼ਾਸਨ ਕੋਲ ਜਾ ਰਹੇ ਹਾਂ, ਅਸੀਂ ਮੰਦਰ ਕਮੇਟੀ ਦੇ ਨਾਂ ਦੇ ਉੱਤੇ ਕੋਈ ਲੜਾਈ ਝਗੜੇ ਦਾ ਦਾਅਵਾ ਪਰ ਇਹ ਨਹੀਂ ਲਵਾਉਣਾ ਚਾਹੁੰਦੇ ਵੀ ਕੋਈ ਲੜਾਈ ਝਗੜਾ ਹੋਵੇ। ਇਹ ਮੰਦਰ ਦਾ ਕੰਮ ਹੈ, ਆਸਥਾ ਦਾ ਕੰਮ ਹੈ, ਮੰਦਰਾਂ ਦੇ ਵਿੱਚ ਸ਼ੀਸ਼ ਝੁਕਾ ਕੇ ਆਈਦਾ, ਸ਼ੀਸ਼ ਅਕਾੜ ਕੇ ਨਹੀਂ, ਆਕੜ ਕੇ ਨਹੀਂ ਆਈਦਾ। ਹਰ ਕੋਈ ਵੀ ਧਰਮ ਪ੍ਰੇਮੀ ਇਹ ਨਹੀਂ ਚਾਹੂਗਾ ਮੰਦਰਾਂ 'ਚ ਲੜਾਈ ਝਗੜਾ ਹੋਵੇ। ਸਰ, ਮੰਦਰ ਦੀ ਪ੍ਰੋਪਰਟੀ ਨਾਲ ਸਾਨੂੰ ਕੋਈ ਲੈਣਾ ਦੇਣਾ, ਸਾਨੂੰ ਮੰਦਰ ਦੀ ਸੇਵਾਵਾਂ ਦੇ ਨਾਲ ਆ ਵੀ ਮੰਦਰ ਸੁਚਾਰੂ ਧੀਗੜਾ 'ਚ, ਪ੍ਰੋਪਰਟੀ ਭਾਵੇਂ ਕਰੋੜਾਂ ਦੀ ਹੋਵੇ, ਭਾਵੇਂ ਅਰਬਾਂ ਦੀ ਹੋਵੇ, ਮਾਲਕ ਨੇ ਸਾਡੀ ਸਾਰੀ ਸਭਾ ਨੂੰ ਇੰਨਾ ਕੁਛ ਦਿੱਤਾ, ਅਸੀਂ ਸਾਰੇ ਸਮਰੱਥ ਹੈਗੇ ਹਾਂ। ਅਸੀਂ ਕਹਿੰਦੇ ਮੰਦਰ ਦਾ ਜਿਹੜਾ ਰੱਖ ਰਖਾਵ ਆ, ਮੰਦਰ ਦੀਆਂ ਜਿਹੜੀਆਂ ਸੇਵਾਵਾਂ ਉਹ ਵਧੀਆ ਤਰੀਕੇ ਨਾਲ, ਸੁਚਾਰੂ ਤਰੀਕੇ ਨਾਲ ਔਰ ਆਸਥਾ ਦੇ ਨਾਲ ਹੋਣ। ਸਨਾਤਨ ਧਰਮ ਸਭਾ ਤਰਨ ਤਾਰਨ ਜਿਹੜੇ ਕਿ ਦੋ ਪ੍ਰਧਾਨ ਦੱਸੇ ਜਾ ਰਹੇ ਸੀ, ਇੱਕ 40 ਸਾਲ ਤੋਂ ਪੁਰਾਣੇ ਨੇ ਤਾਂ ਇੱਕ ਜਿਹੜੇ ਨਵੇਂ ਬਣੇ ਸੀ। ਅੱਜ ਤਰਨ ਤਾਰਨ SDM ਦਫ਼ਤਰ ਦੇ ਵਿੱਚ ਕਾਫੀ ਜਿਹੜਾ ਵਿਵਾਦ ਵੇਖਣ ਨੂੰ ਮਿਲਿਆ ਵਾ, ਉਸ ਦੇ ਨਾਲ ਨਾਲ ਜਿਹੜਾ ਕਿ ਹੁਣ ਇਹ ਕਿ ਪੋਸਟਰਾਂ ਤੋਂ ਵਿਵਾਦ ਹੋਇਆ ਸੀ। ਸੋ ਇਹ ਪੋਸਟਰ ਹੈ, ਤੁਸੀਂ ਵੇਖ ਸਕਦੇ ਜੋ ਕਿ ਜਿਹੜਾ ਕਿ ਹੋਲੀ ਵਾਲੇ ਦਿਨ ਜਿਹੜਾ ਮਨਾਉਣਾ ਸੀ, ਤੇ ਉਹਦੇ ਵਿੱਚ ਵੇਖਿਆ ਜਾਂਦਾ ਕਿ ਦੀਪਕ ਬੋਬੀ ਕਾਰਜਕਾਰਨੀ ਪ੍ਰਧਾਨ ਤਰਨ ਤਾਰਨ ਸਨਾਤਨ ਧਰਮ ਸਭਾ, ਔਰ ਜਿਹੜਾ ਇਹ ਅਸ਼ਵਨੀ ਕੁਮਾਰ ਕੁੱਕੂ ਸੀ, ਇਹ ਵਾਈਸ ਪ੍ਰਧਾਨ ਜਿਹੜੇ ਮਈਆ ਦਾਸ ਵੱਲੋਂ। ਪਰ ਇਸ ਪੋਸਟਰਾਂ ਤੋਂ ਲੈ ਕੇ ਜਿਹੜਾ ਇਹ ਵਿਵਾਦ ਚੱਲਿਆ, ਤਾਂ ਹੁਣ ਹੋਲੀ ਹੋਲੀ ਦਾ ਕੀ ਆ ਰਿਹਾ ਹੈ ਕਿ ਹੋਲੀ ਜਿਹੜੀ ਆ ਉਹ ਮਨਾਈ ਜਾਵੇਗੀ, ਤਾਂ ਪਰ ਇਹ ਹੋਲੀ ਵਾਲੇ ਦਿਨ ਤਰਨ ਤਾਰਨ ਬੰਦ ਹੋਵੇਗਾ। ਅਗਰ ਦੋਨੇ ਧਿਰਾਂ ਇਕੱਠੀਆਂ ਹੁੰਦੀਆਂ ਨੇ, ਜੇ ਕਿਸੇ ਦਾ ਕੋਈ ਨੁਕਸਾਨ ਹੋਵੇਗਾ, ਤਾਂ ਉਹਨਾਂ ਦਾ ਮੰਨਣਾ ਕਿ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ, ਕਿਉਂਕਿ 40 ਸਾਲ ਤੋਂ ਹੋਲੀ ਮਨਾਉਂਦੇ ਆ ਰਹੇ ਨੇ ਜਿਹੜੇ ਕਿ ਸ਼ਿਵ ਸੈਨਾ ਬਾਲ ਠਾਕਰੇ ਵਾਲੇ। ਸੋ ਹੋਲੀ ਮਨਾਉਣ ਵਾਸਤੇ ਜਿਹੜੇ ਤੁਸੀਂ ਵੇਖ ਸਕਦੇ ਜੋ ਇਹ ਟੀਮਾਂ ਜਿਹੜੀਆਂ ਪਹਿਲਾਂ ਹੀ ਪਹੁੰਚ ਚੁੱਕੀਆਂ ਹੋਈਆਂ ਨੇ, ਇਹਨਾਂ ਨੇ ਹੋਲੀ ਦਾ ਤਿਉਹਾਰ ਮਨਾਉਣਾ ਹੈ, ਤਿਆਰੀਆਂ ਕਰਨੀਆਂ ਨੇ, ਔਰ ਅਸੀਂ ਅੱਜ ਮੰਦਿਰ ਦੇ ਵਿੱਚ ਖੜੇ ਹਾਂ, ਤੇ ਜਿੱਥੇ ਕਿ ਵਿਵਾਦ ਵੇਖਣ ਮਿਲਿਆ ਹੈ, ਔਰ ਕਾਫੀ ਜ਼ਿਆਦਾ ਜਿਹੜਾ ਵਾ ਸਭ ਤੋਂ ਵੱਡਾ ਵਿਵਾਦ ਅੱਜ ਤਰਨ ਤਾਰਨ ਦੇ ਵਿੱਚ ਹੈ, ਔਰ ਇਹ ਹੈ ਇੱਕ ਮੰਦਿਰ ਦੀ ਪ੍ਰਧਾਨਗੀ ਦੀ ਲੜਾਈ, ਜਿਹੜੀ ਪ੍ਰਧਾਨਗੀ ਦੀ ਲੜਾਈ ਹੋ ਰਹੀ ਹੈ, ਔਰ ਮੰਗ ਕੀਤੀ ਜਾ ਰਹੀ ਹੈ ਕਿ ਇਸ ਲੜਾਈ ਨੂੰ ਜਲਦ ਤੋਂ ਜਲਦ ਖਤਮ ਕੀਤਾ ਜਾਵੇ। ਦੋਨਾਂ ਧਿਰਾਂ ਦੇ ਜਿਹੜੇ ਆ ਅਗਰ ਬੈਠਦੇ ਵੀ ਤੇ 10-10 ਜਾਣੇ ਬੈਠ ਜਾਣ, ਨਾ ਕਿ ਇਸ ਕਦਰ ਕਰਨ ਕਿ ਲੋਕ ਜਿਹੜੇ ਆ ਦੇਖਦੇ ਨੇ, ਤਾਂ ਫਿਰ ਗੁੱਸਾ ਆ ਰਿਹਾ ਹੈ ਕਿ ਸਨਾਤਨ ਧਰਮ ਸਭਾ ਦੇ ਵਿੱਚ ਐਸਾ ਕੀ ਹੋ ਗਿਆ, ਜਿਹੜੀ ਲੜਾਈ ਹੋ ਰਹੀ ਹੈ, ਕੀ ਲੜਾਈ ਗੋਲਕ ਦੀ ਹੈ ਕਿ ਜਾਂ ਸੇਵਾ ਦੀ ਹੈ। ਪਰ ਇਸ ਚੀਜ਼ ਦੀ ਮੰਗ ਜ਼ਰੂਰ ਉੱਠ ਰਹੀ ਹੈ ਕਿ ਆਪਸੀ ਇੱਕ ਜੁੱਟ ਮਿਲ ਕੇ ਰਿਹਾ ਜਾਵੇ, ਜਾਤ ਪਾਤ ਭਾਈ ਐਸੀ ਚੀਜ਼ਾਂ ਨਾ ਦਿਖਾਈਆਂ ਜਾਣ ਜਿਹਦੇ ਕਿ ਲੋਕਾਂ ਨੂੰ ਠੇਸ ਪਹੁੰਚੇ। ਪਰ ਹੁਣ ਵੇਖਣਾ ਹੋਏਗਾ ਕਿ ਜਿਹੜਾ ਹੋਲੀ ਦਾ ਤਿਉਹਾਰ ਹੈ ਉਹ ਕਿਸ ਤਰ੍ਹਾਂ ਮਨਾਇਆ ਜਾਂਦਾ ਹੈ, ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ, ਇਹ ਦੇਖਣਾ ਬਾਕੀ ਹੋਵੇਗਾ।